मंगो दुआ के शाला इंजदा नसीब होवे, मंगो दुआ के शाला इंजदा नसीब होवे। जद आवे मौत मैनू। बिस्मिल्लाहिर्रहमानिर्रहीम। अस्सलामु अलैकुम दोस्तों और बुजुर्गों नाज़रीन, तुहाडे सामने मैं अगली वीडियो दे नाल हाज़र हां। तुसीं देख रहे हो कि हड़ताल वर्की है और ये जिहड़ी एक धात हैगी है, चमकीला पत्थर हैगा और ये मुख्तलिफ टुकड़ियों दे विच छोटे वड्डे मिल जांदे ने और इंदा मजीद तुहानू सिर्फ यही दसना चाहता कि इंदा कुश्ता बनाने की जिहड़ी ना वह तैयारी करना, क्योंकि काफ़ी दोस्तों की फरमायश थी कि हड़ताल वर्की है तो कुश्ता जिहड़ा ना वह सानू दसो, तो इंदा कुश्ता जिहड़ा ना वह बनाने आ बनाना शुरू करने आ। कि सब तो पहले देखो बर्तन का जिहड़ा इंतखाब किया कि देखो बर्तन वैसे साडा ठीक है, उंज निशान है लेकिन है प्लेन है, साफ है बिल्कुल। और इस दे विच इहदी सब तो पहले रगड़ाई शुरू करनी है और इहदा वजन जिहड़ा असीं लिया है वह तकरीबन है 1.5 तोला 18 ग्राम। और देखो जदों भी चीज़ लवो ना वो कोशिश ये करनी है कि साफ होवे, खालस होवे, उन्दे विच गंद ना होए। जिस तरह के देख रहे हो जो इहदी डली माशाल्लाह बिल्कुल जिस तरह विचों विच कोई किसी किस्म का जरा नहीं है। सख्त हैगी ना काफ़ी, लेकिन पहले नाल बहुत बेहतर होगी। मजीद नूं रगड़ा देने इंशाल्लाह जल्दी ठीक हो जाएगी, नाले वैसे भी मगरब का टाइम होने वाला शाम दी नमाज दा। काफ़ी देर हो गई सानू इन रगड़ाई कर जानू, देखो बहुत बेहतर हो गया, काफ़ी पहले नाल वधिया हो गया। कहिंदे जिहड़ी हल्की फुल्की जिहड़ी चकनाहट जिहड़ी महसूस होंदी ना जिस तरह लिशकदी महसूस होंदी इहनू खत्म करना होंदा बिल्कुल, अजे कई जगह ते महसूस हो रही है लेकिन अजे वैसे तो इहदी रगड़ाई जारी है, क्योंकि अजे तो इहदे ते बहुत ज़्यादा टाइम लग जाना बहुत ज़्यादा, क्योंकि हुण इहदे च अजे अगला अजे तो सिर्फ इहदा पाउडर बनाया हुण इहदा अगला जिहड़ा सिलसिला वह शुरू हो गया। तुसीं देखो कि असीं घी कुआर का पानी जिहड़ा गुद्दा कढ़ना सी और इहदे च खुश करना कम अज़ कम 250 ग्राम पाइया, फिलहाल सिर्फ 30 ग्राम है। और इस तरह ये हुण जारी रहेगा। फिलहाल इस तरह का जो काफ़ी टाइम लग जाना क्योंकि इन जिमें खुश करना इस तो अगर फिर होर इस्तेमाल करते रहना, जिमें खुश करा उमें इस्तेमाल होर करते रहेंगे, तो हजे काफ़ी टाइम लगना है, लिहाजा हूँ अगले स्टैप से तुम दिखावे।
ਹਾਂ ਜੀ, ਜੇ ਅਸੀਂ ਕੱਲ੍ਹ ਇਹਦੇ 'ਚ ਕੁਆਰਗੁੰਦਲ ਦਾ ਗੁੱਦਾ ਜਿਹੜਾ ਇਹਦੇ 'ਚ ਸ਼ਾਮਿਲ ਕੀਤਾ ਸੀ, ਇਹਦੇ 'ਚ ਪਾਇਆ ਸੀ, ਉਹ ਤਕਰੀਬਨ ਦੇਖੋ ਅੱਜ ਸਾਰਾ ਖੁਸ਼ਕ ਹੋ ਗਿਆ, ਬਿਲਕੁਲ ਪਾਊਡਰ ਬਣ ਗਿਆ। ਔਰ ਕੱਲ੍ਹ ਦੀ ਇੰਨੀ ਜ਼ਿਆਦਾ ਮਿਹਨਤ ਕੀਤੀ, ਦੇਖੋ ਖੁਸ਼ਕ ਹੋ ਗਿਆ ਅਤੇ ਪਾਊਡਰ ਇਹਦਾ ਬਣਾ ਛੱਡਿਆ। ਔਰ ਅੱਜ ਇਹਦੇ ਵਿੱਚ, ਕੱਲ੍ਹ ਅਸੀਂ 30 ਗ੍ਰਾਮ ਪਾਇਆ ਸੀ, ਅੱਜ ਇਹਦੇ 'ਚ 60 ਗ੍ਰਾਮ ਜਿਹੜਾ ਨਾ ਇਹ ਦੁਬਾਰਾ ਪਾਉਣ ਲੱਗਿਆ। ਉਮੀਦ ਹੈ ਇਨਸ਼ਾਅੱਲਾ ਕੱਲ੍ਹ ਤੱਕ ਜਿਹੜਾ ਨਾ ਇਹ ਵੀ ਖੁਸ਼ਕ ਹੋ ਜਾਏਗਾ। ਥੋੜ੍ਹਾ ਜਿਹਾ ਛਿਲਕਾ ਵਿੱਚ ਆ ਗਿਆ, ਲੇਕਿਨ ਉਹ ਰਗੜਾਈ ਕਰਾਂਗੇ ਨਾ ਅਲੈਦਾ ਹੋ ਜਾਏਗਾ। ਜਨਾਬ ਕੱਲ੍ਹ ਇਹਦੇ 'ਚ ਅਸੀਂ 100 ਗ੍ਰਾਮ, ਕੱਲ੍ਹ ਇਹਦੇ 'ਚ 60 ਗ੍ਰਾਮ ਜਿਹੜਾ ਨਾ ਗੀਕੁਆਰ ਦਾ ਪਾਣੀ ਇਹਦੇ ਸ਼ਾਮਿਲ ਕੀਤਾ ਸੀ ਗੁੱਦਾ ਜਿਹੜਾ। ਔਰ ਅੱਜ ਜਿਹੜਾ ਦੁਬਾਰਾ ਹੈ ਫਿਰ ਉਹ ਕੱਲ੍ਹ ਦਾ ਇਹਨੂੰ ਇੰਨੀ ਜ਼ਿਆਦਾ ਇਹਦੇ 'ਤੇ ਮਿਹਨਤ ਕੀਤੀ ਹੈ, ਦੇਖੋ ਬਿਲਕੁਲ ਪਾਊਡਰ ਹੋ ਗਿਆ, ਬਿਲਕੁਲ ਪਾਊਡਰ ਜਿਹੜਾ। ਔਰ ਪਾਊਡਰ ਹੋਣ ਤੋਂ ਬਾਅਦ ਵੀ ਇਹਦੀ ਅੱਛੀ ਤਰ੍ਹਾਂ ਰਗੜਾਈ ਕੀਤੀ ਗਈ, ਔਰ ਇਸ ਦੇ ਵਿੱਚ ਦੇਖੋ ਲਿਸ਼ਕ ਜਿਹੜੀ ਨਾ ਤਕਰੀਬਨ ਉਹ ਖਤਮ ਹੋ ਗਈ ਇਹਦੀ। ਔਰ ਅਜੇ ਇਹਦੇ 'ਤੇ ਮਜ਼ੀਦ ਮਿਹਨਤ ਜਿਹੜੀ ਨਾ ਉਹ ਜਾਰੀ ਹੈ, ਕਿਉਂਕਿ ਅੱਜ ਜਿਹੜਾ ਗੁੱਦੇ ਦਾ ਕੱਢਿਆ ਗੀਕੁਆਰ ਦਾ ਗੁੱਦਾ, ਔਰ ਇਹਦਾ ਹੁਣ ਵਜ਼ਨ ਕਰ ਲੈਂਦੇ ਹਾਂ ਕਿ ਇਹ ਕਿੰਨਾ ਹੈਗਾ। ਇਹ ਤਕਰੀਬਨ 100 ਗ੍ਰਾਮ ਹੈ, ਯਾਨੀ ਕਿ ਇਹ 131 ਗ੍ਰਾਮ ਉਹਨੇ ਦਿੱਤਾ, ਲੇਕਿਨ ਇਹ 30 ਗ੍ਰਾਮ ਦੀ 30 ਗ੍ਰਾਮ ਦਾ ਬਰਤਨ ਹੈ, ਯਾਨੀ ਕਿ 100 ਗ੍ਰਾਮ ਪੂਰਾ ਤਕਰੀਬਨ ਹੈਗਾ। ਔਰ ਇਹ ਅਸੀਂ 100 ਗ੍ਰਾਮ ਇਹਦੇ ਸ਼ਾਮਿਲ ਕਰ ਦਿੰਦੇ ਹਾਂ। ਔਰ 100 ਗ੍ਰਾਮ ਸ਼ਾਮਿਲ ਕਰ ਦਿੱਤਾ ਇਹਦੇ 'ਚ, ਔਰ ਇਹਦੀ ਹੁਣ ਅਸੀਂ ਅੱਛੀ ਤਰ੍ਹਾਂ ਰਗੜਾਈ ਕਰਾਂਗੇ। ਔਰ ਇਸੇ ਤਰ੍ਹਾਂ ਹੀ ਜਿਵੇਂ ਕਿ ਪਹਿਲੇ ਸਾਰਾ ਜਦੋਂ ਕਰਕੇ ਖੁਸ਼ਕ ਕੀਤਾ, ਹੁਣ ਦੁਬਾਰਾ ਫਿਰ ਇਹਦੇ 'ਚ ਇਸੇ ਤਰ੍ਹਾਂ ਹੀ ਇਹਨੂੰ ਖੁਸ਼ਕ ਕਰਨਾ। ਔਰ ਇਨਸ਼ਾਅੱਲਾ ਕੱਲ੍ਹ ਤੱਕ ਇਹ ਵੀ ਖੁਸ਼ਕ ਹੋ ਜਾਏਗਾ, ਬਿਹਤਰੀਨ ਚੀਜ਼ ਜਿਹੜੀ ਨਾ ਉਹ ਤੁਹਾਡੇ ਸਾਹਮਣੇ ਸਾਬਤ ਹੋਏਗੀ ਇਨਸ਼ਾਅੱਲਾ। ਕਿਉਂਕਿ ਕੱਲ੍ਹ ਦਾ ਇਹਨੂੰ ਮਜ਼ੀਦ ਬਾਰ ਬਾਰ ਝੁੱਟੀਆਂ ਲਾ ਕੇ ਅਤੇ ਉਹ ਖੁਸ਼ਕ ਕਰ ਦਿੱਤਾ ਗਿਆ, ਇਨਸ਼ਾਅੱਲਾ ਇਨਸ਼ਾਅੱਲਾ ਇਹ ਵੀ ਬਹੁਤ ਵਧੀਆ ਅਤੇ ਜ਼ਬਰਦਸਤ ਬਣ ਜਾਏਗਾ। ਦੇਖੋ ਮੁਸ਼ਕਿਲ ਹੋ ਰਿਹਾ ਨਾ, ਅੱਛੀ ਤਰ੍ਹਾਂ ਇਹਨੂੰ ਮਿਕਸ ਕਰਨਾ ਹੈ, ਮਿਕਸ ਕਰਨ 'ਤੇ ਵੀ ਇਹਦਾ ਟਾਈਮ ਕਾਫੀ ਜ਼ਿਆਦਾ ਲੱਗਣਾ। ਔਰ ਮਿਕਸ ਹੋ ਕੇ ਬਾਅਦ ਦੇ ਵਿੱਚ ਇਨਸ਼ਾਅੱਲਾ ਇਹ ਸਾਰਾ ਜਿਹੜਾ ਨਾ ਉਹ ਖੁਸ਼ਕ ਹੋ ਜਾਏਗਾ। ਬਾਰਾਂ ਦਿਨ ਦੀ ਹੁਣ ਰਗੜਾਈ ਜਾ ਰਹੀ ਹੈ, ਵੈਸੇ ਤਾਂ ਟਾਈਮ ਬਹੁਤ ਜ਼ਿਆਦਾ ਲੱਗੇਗਾ, ਮਜ਼ੀਦ ਤੁਹਾਨੂੰ ਕੱਲ੍ਹ ਅਗਲੇ ਸਟੈਪ 'ਤੇ ਦਿਖਾਵਾਂਗੇ। ਹਾਂਜੀ, ਇਹ ਦੇਖੋ ਅਸੀਂ ਜਿਹੜਾ ਕੁਆਰਗੰਦਲ ਦਾ ਗੁੱਦਾ ਦੁਬਾਰਾ ਬਣਾਇਆ ਹੈ, ਔਰ ਇਹ ਦੇਖੋ ਇਹ ਅਸੀਂ ਜਿਹੜਾ ਨਾ ਇਹਨੂੰ ਸਾਰੀ ਮਿਹਨਤ ਕਰਕੇ ਦੁਬਾਰਾ ਪਾਊਡਰ ਬਣ ਗਿਆ ਜ਼ਬਰਦਸਤ। ਹਾਲਾਂਕਿ ਹੁਣ ਇਹਦੇ ਪਾਊਡਰ ਬਣਾਉਣ ਦੇ ਕਾਫੀ ਦਿਨ ਸਾਨੂੰ ਲੱਗ ਗਏ ਨੇ, ਇਸ ਵਜ੍ਹਾ ਤੋਂ ਮੌਸਮ ਜਿਹੜਾ ਨਾ ਠੰਡਾ ਹੋ ਗਿਆ ਸੀ, ਬਾਰਿਸ਼ਾਂ ਹੋ ਗਈਆਂ ਸੀ, ਜਿਹਦੀ ਵਜ੍ਹਾ ਤੋਂ ਕਾਫੀ ਟਾਈਮ ਲੱਗ ਗਿਆ। ਅਤੇ ਲਿਹਾਜ਼ਾ ਇਹ ਅਸੀਂ ਹੁਣ ਖੁਸ਼ ਕਰਕੇ ਅਤੇ ਦੁਬਾਰਾ ਇਹਦੇ 'ਚੋਂ ਅੱਗੇ 190 ਗ੍ਰਾਮ ਪੈ ਗਿਆ, ਕਿਉਂਕਿ 30 ਗ੍ਰਾਮ ਇੱਕ ਦਫ਼ਾ, 60 ਗ੍ਰਾਮ ਇੱਕ ਦਫ਼ਾ, ਔਰ 100 ਗ੍ਰਾਮ ਇੱਕ ਦਫ਼ਾ। ਔਰ ਹੁਣ ਅਸੀਂ ਜਿਹੜਾ ਯਾਨੀ ਕਿ ਹੁਣ 97 ਗ੍ਰਾਮ ਹੈਗਾ, ਜਿਹਦੇ ਵਿੱਚ 30 ਗ੍ਰਾਮ ਦੀ ਛੰਨੀ ਹੈ ਅਤੇ 67 ਗ੍ਰਾਮ ਹੋ ਗਿਆ, ਯਾਨੀ ਕਿ ਪਾਈਆ ਤੋਂ ਇਹ ਜ਼ਿਆਦਾ ਹੋ ਗਿਆ। ਦੇਖੋ ਇਹ ਜਿਹੜੇ ਛਿਲਕੇ ਅਸੀਂ ਬਿਲਕੁਲ ਇਹਦੇ ਅਲੈਦਾ ਕਰ ਦਿੱਤੇ ਨੇ, ਬਿਲਕੁਲ ਸਾਫ਼ ਹੋ ਗਿਆ ਨੇ। ਔਰ ਇਹਨੂੰ ਹੁਣ ਅਸੀਂ ਜ਼ਿਆਦਾ ਨਹੀਂ ਇਹਦੇ 'ਚ ਥੋੜ੍ਹਾ ਥੋੜ੍ਹਾ ਕਰਕੇ ਨਾ ਇਹਦੇ 'ਚ ਖੁਸ਼ ਕਰਨਾ, ਪਹਿਲੇ ਤਾਂ ਜ਼ਿਆਦਾ ਪਾ ਦਿੱਤਾ ਸੀ,
ਉਹ ਅਗਰ ਜ਼ਿਆਦਾ ਵੀ ਪਾ ਦਿਆਂਗੇ ਤਾਂ ਸਾਰਾ ਵੀ ਪਾ ਦਿੰਦੇ, ਕੋਈ ਐਸਾ ਮਸਲਾ ਨਹੀਂ ਹੈਗਾ। ਸਿਰਫ ਇਹ ਕਿ ਉਹ ਫਿਰ ਪੂਰਾ ਖਰਲ ਜਿਹੜਾ ਨਾ ਉਹ ਲੱਗ ਜਾਂਦਾ, ਲੱਗੇ ਸਾਰਾ ਹੀ ਅਸੀਂ ਸ਼ਾਮਿਲ ਕਰ ਦਿੱਤਾ ਇਹਦੇ 'ਚ। ਇਹਨੂੰ ਹੁਣ ਰਗੜਾਈ ਕਰਨ ਦੇ ਇਹਦੇ 'ਤੇ ਟਾਈਮ ਲੱਗਣਾ ਥੋੜ੍ਹਾ ਜਿਹਾ, ਬਲਕਿ ਥੋੜ੍ਹਾ ਜਿਹਾ ਨਹੀਂ, ਕਾਫੀ ਟਾਈਮ ਲੱਗਣਾ ਹੈ। ਕਾਫੀ ਦੇਰ ਤੋਂ ਅਸੀਂ ਲੱਗੇ ਹਾਂ ਵਿੱਚ, ਪਾੜ ਦੇ ਦਿੱਤਾ ਸੀ ਨਾ, ਇਸ ਵਜ੍ਹਾ ਤੋਂ ਕਿ ਅੱਛੀ ਤਰ੍ਹਾਂ ਮਿਕਸ ਹੋ ਰਹੀ ਹੈ, ਕਾਫੀ ਹੋ ਗਈ ਹੈ, ਲੇਕਿਨ ਅਜੇ ਫਿਲਹਾਲ ਹੋ ਰਹੀ ਹੈ, ਇਹਦੇ 'ਤੇ ਟਾਈਮ ਕਾਫੀ ਜ਼ਿਆਦਾ ਲੱਗਣਾ ਅਜੇ। ਹੁਣ ਮੁਸਲਸਲ ਰਗੜ ਰਗੜ ਕੇ ਇਹਦੇ 'ਚ ਜਿੰਨਾ ਇਹਦਾ ਘੀ ਕੁਆਰ ਦਾ ਅਸੀਂ ਗੁੱਦਾ ਪਾਉਣਾ ਸੀ ਉਹ ਸ਼ਾਮਿਲ ਕਰ ਦਿੱਤਾ ਸਾਰਾ। ਹੁਣ ਇਹ ਜਿੰਨੀ ਦੇਰ ਇਹ ਖੁਸ਼ਕ ਨਹੀਂ ਹੁੰਦਾ, ਬਲਕਿ ਇਹਨੂੰ ਹੁਣ ਬਿਲਕੁਲ ਖੁਸ਼ਕ ਨਹੀਂ ਕਰਨਾ, ਇਹਨੂੰ ਹੁਣ ਟਿੱਕੀ ਬਣਾਉਣ ਦੇ ਕਾਬਿਲ ਬਣਾਉਣਾ ਹੈ ਕਿ ਜਿਸ ਦੇ ਨਾਲ ਇਸ ਦੀ ਟਿੱਕੀ ਬਣ ਜਾਏ। ਜ਼ਿਆਦਾ ਕਾਫੀ ਟਾਈਮ ਲੱਗ ਜਾਣਾ, ਹੁਣ ਅਸੀਂ ਇਹਨੂੰ ਜਦੋਂ ਟਿੱਕੀ ਦੇ ਕਾਬਲ ਹੋ ਗਈ ਫਿਰ ਤੁਹਾਨੂੰ ਦਿਖਾਵਾਂਗੇ ਜੀ। ਇਹ ਦੇਖੋ ਅਸੀਂ ਇਹਦੀ ਟਿੱਕੀ ਬਣਾ ਰਹੇ ਹਾਂ, ਕਾਫੀ ਟਿੱਕੀ ਦੇ ਕਾਬਲ ਬਣ ਗਿਆ ਸੀ। ਦੇਖੋ ਟਿੱਕੀ ਬਣ ਗਈ ਜੀ, ਜ਼ਿਆਦਾ ਇਹਨੂੰ ਹੁਣ ਖੁਸ਼ਕ ਕਰਨਾ ਅੱਛੀ ਤਰ੍ਹਾਂ। ਜਿੰਨੀ ਦੇਰ ਖੁਸ਼ਕ ਨਹੀਂ ਹੋਏਗੀ ਉਨੀ ਦੇਰ ਇਹਦੇ ਨਾਲ ਅਗਲਾ ਕੋਈ ਮਰਹਲਾ ਨਹੀਂ ਹੋ ਸਕਦਾ, ਕਿਉਂਕਿ ਖੁਸ਼ਕ ਕਰਨ ਵਾਸਤੇ ਇਹਦੇ ਵਾਸਤੇ ਹੁਣ ਟਾਈਮ ਲੱਗਣਾ ਕਾਫੀ। ਫਿਲਹਾਲ ਤਾਂ ਇੱਥੇ ਸਾਡੇ ਕੋਲ ਬਾਰਿਸ਼ਾਂ ਹੋ ਰਹੀਆਂ ਨੇ, ਸੁਬਹ ਦੀ ਕਮ ਅਜ਼ ਕਮ 3-4 ਛੁੱਟੀਆਂ ਲੱਗ ਗਈਆਂ ਬਾਰਿਸ਼ ਦੀਆਂ। ਜਿੰਨੀ ਦੇਰ ਮੌਸਮ ਥੋੜ੍ਹਾ ਜਿਹਾ ਖੁਸ਼ਕ ਹੋਏਗਾ, ਬਹਰਹਾਲ ਇਹਨੂੰ ਅੰਦਰ ਹੀ ਖੁਸ਼ ਰੱਖਣਾ ਪੱਖੇ ਦੇ ਥੱਲੇ ਹੀ, ਅਤੇ ਉਹਨੂੰ ਜਿੰਨੀ ਦੇਰ ਖੁਸ਼ਕ ਨਹੀਂ ਹੋਏਗੀ ਉਨੀ ਦੇਰ ਇਸੇ ਤਰ੍ਹਾਂ ਹੀ ਇਹਦਾ ਸਿਲਸਿਲਾ ਜਿਹੜਾ ਇੰਤਜ਼ਾਰ ਕਰ ਰਹੇ ਹਾਂ ਖੁਸ਼ਕ ਹੋਣ ਦਾ। ਹਾਂਜੀ, ਹੜਤਾਲ ਦੀ ਟਿੱਕੀ ਜਿਹੜੀ ਦੇਖੋ ਮਾਸ਼ਾਅੱਲਾ ਤਕਰੀਬਨ ਸਾਨੂੰ ਕੋਈ 20 ਦਿਨ ਤੋਂ ਗਾਲਬਨ ਜ਼ਿਆਦਾ ਹੀ ਹੋ ਗਏ ਹੋਣਗੇ, ਔਰ ਇਹ ਹੜਤਾਲ ਦੀ ਟਿੱਕੀ ਬਿਲਕੁਲ A1 ਹੋ ਗਈ, ਸੁੱਕ ਗਈ ਬਿਲਕੁਲ, ਬੜੀ ਜ਼ਬਰਦਸਤ ਬੜੀ ਵਧੀਆ ਹੋ ਗਈ ਹੈ। ਲਿਹਾਜ਼ਾ ਹੁਣ ਅਸੀਂ ਇਹਨੂੰ ਜਿਹੜਾ ਨਾ ਉਹ ਗਿਲਕਮਤ ਕਰਨੇ ਆ, ਜਿਹਦੇ ਵਾਸਤੇ ਅਸੀਂ ਇਹ ਦੇਖੋ ਜ਼ਮਾ ਪਾਊਡਰ ਬਣਾ ਕੇ ਰੱਖ ਲਿਆ, ਔਰ ਇਹਨੂੰ ਅਸੀਂ ਹੁਣ ਇਹਦੇ ਵਿੱਚ ਕਰਨੇ ਆ। ਇਹ ਜਿਹੜਾ ਜ਼ਮਾ ਪਾਊਡਰ ਤਕਰੀਬਨ ਹੈਗਾ 400 ਗ੍ਰਾਮ, ਔਰ ਇਹ ਜਿਹੜਾ ਇਹ ਅਸੀਂ ਅੱਧਾ ਥੱਲੇ ਪਾਉਣੇ ਆ, ਬਿਲਕੁਲ ਦੇਖੋ ਥੱਲੇ ਇਹਨੂੰ ਪਾ ਕੇ, ਅਤੇ ਉੱਤੇ ਅਸੀਂ ਇਹ ਜਿਹੜੀ ਟਿੱਕੀ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਇਹ ਟਿੱਕੀ ਰੱਖੀ ਹੈ, ਔਰ ਬਾਕੀ ਦਾ ਪਾਊਡਰ ਅਸੀਂ ਫਿਰ ਇਹਦੇ ਉੱਤੇ ਦੇਖੋ ਹੁਣ ਅਸੀਂ ਇਹ ਸਾਰਾ ਇਹਦੇ ਉੱਤੇ ਪਾ ਦਿੱਤਾ, ਔਰ ਇਹਨੂੰ ਹੁਣ ਅੱਛੀ ਤਰ੍ਹਾਂ ਉੱਥੋਂ ਦਬਾ ਦਿੰਦੇ ਹਾਂ ਤਾਂ ਕਿ ਉਹਦਾ ਸਾਹ ਜਿਹੜਾ ਨਾ ਉਹ ਕਿਸੇ ਪਾਸਿਓਂ ਨਾ ਨਿਕਲੇ। ਬਿਲਕੁਲ ਜਿਹੜਾ ਨਾ ਉਹ ਅਸੀਂ ਇਹਨੂੰ ਦੱਬ ਦਿੱਤਾ, ਅੱਲਾ ਦੇ ਹੁਕਮ ਨਾਲ ਇਨਸ਼ਾਅੱਲਾ ਇਨਸ਼ਾਅੱਲਾ ਬੜੀ ਸੋਹਣੀ ਅਤੇ ਜ਼ਬਰਦਸਤ ਚੀਜ਼ ਨਿਕਲੇਗੀ। ਇਹ ਹੜਤਾਲ ਦਾ ਕੁਸ਼ਤਾ ਹੈ ਔਰ ਬੜਾ ਹੀ ਆਲਾ ਕਿਸਮ ਦਾ ਹੈ, ਇੱਕ ਸੀਨੇ ਦਾ ਰਾਜ਼ ਹੈਗਾ ਜਿਹੜਾ ਤੁਹਾਨੂੰ ਮੈਂ ਤੁਹਾਡੇ ਸਾਹਮਣੇ ਕਰ ਰਿਹਾ।
ਕਿਉਂਕਿ ਤੁਹਾਨੂੰ ਪਤਾ ਹੈ ਕਿ ਮੈਂ ਤੁਹਾਡੇ ਅੱਗੇ ਹਰ ਗੁੱਸਾ ਤੁਹਾਡੇ ਅੱਗੇ ਸਾਹਮਣੇ ਅੱਛੇ ਤਰੀਕੇ ਨਾਲ ਅਤੇ ਸਾਰਾ ਤੁਹਾਨੂੰ ਪ੍ਰੈਕਟੀਕਲ ਕਰਕੇ ਵਿਖਾ ਦੇਈਦਾ, ਕਿਉਂਕਿ ਹਾਲਾਂਕਿ ਨਹੀਂ ਦੱਸਦਾ, ਤਕਰੀਬਨ ਕੋਈ ਨਹੀਂ ਦੱਸਦਾ। ਔਰ ਇਹਨੂੰ ਅਸੀਂ ਹੁਣ ਇਹਨੂੰ ਗਿੱਲੀ ਖਮਤ ਕਰਨੀ ਹੈ ਅਤੇ ਇਹਦੀ ਕੱਪੜ ਵਾਟੀ ਕਰਨੀ, ਜਿਹੜੀ ਉਹਦੇ ਵਾਸਤੇ ਤੁਹਾਨੂੰ ਤਿਆਰ ਕਰਨਾ ਕਿ ਮਿੱਟੀ ਕਿਸ ਤਰ੍ਹਾਂ ਤਿਆਰ ਕਰਨੀ ਹੈ। ਹਾਂਜੀ, ਇਹ ਜਿਹੜੀ ਨਾ ਰੂਈ ਜਿਹੜੀ ਆ, ਪਹਿਲੇ ਨੰਬਰ 'ਤੇ ਤਾਂ ਜਿਹੜੀ ਮੱਟੀ ਹੈ ਨਾ, ਇਹ ਅਸੀਂ ਚੀਕਣੀ ਮੱਟੀ ਲਈ ਹੈ, ਬੜੀ ਨਰਮ ਅਤੇ ਮੁਲਾਇਮ ਮੱਟੀ ਹੈਗੀ, ਯਾਨੀ ਕਿ ਮੱਟੀ ਦੇ ਵਿੱਚ ਪਕੜ ਬਹੁਤ ਜ਼ਿਆਦਾ ਹੈਗੀ। ਅਸੀਂ ਉਸ ਤੋਂ ਇਲਾਵਾ ਫਿਰ ਇਹਦੇ 'ਚ ਜਿਹੜਾ ਨਾ ਤੁਹਾਡੇ ਸਾਹਮਣੇ ਦੇਖ ਰਹੇ ਤੁਸੀਂ, ਰੂਈ ਸ਼ਾਮਿਲ ਕਰਨ ਲੱਗੇ ਹਾਂ, ਜਿਹਦੇ ਨਾਲ ਮੱਟੀ ਬਹੁਤ ਜ਼ਿਆਦਾ ਜਿਹੜੀ ਨਾ ਉਹ ਪਕੜ ਕਰਦੀ, ਬਲਕਿ ਇਹਦਾ ਸਹੀ ਤਰੀਕਾਕਾਰ ਹੀ ਇਹ ਹੋਣਾ ਚਾਹੀਦਾ। ਮਿੱਟੀ ਤਿਆਰ ਕਰਨ ਦਾ ਤਰੀਕਾ ਹੀ ਹੁੰਦਾ ਇਹ। ਜਿਹੜੀ ਗਿੱਲੀ ਖਮਤ ਹੁੰਦੀ ਹੈ ਉਹ ਇਸੇ ਤਰੀਕੇ ਨਾਲ ਹੀ ਕੀਤੀ ਜਾਂਦੀ ਹੈ। ਨਿਕਲੀ ਕਮਤ ਸ਼ੁਰੂ ਕਰ ਦਿੰਦੇ ਹਾਂ ਦੀ ਇਹਨੂੰ, ਅਗਰ ਇਹਦੇ 'ਤੇ ਕੱਪੜਾ ਲਗਾ ਲਈਏ ਤਾਂ ਫਿਰ ਵੀ ਠੀਕ ਹੈ, ਕੱਪੜਾ ਇਸ ਵਜੋਂ ਤੁਸੀਂ ਲਗਾ ਰਹੇ ਕਿ ਅਸੀਂ ਇਹਦੇ 'ਚ ਜਿਹੜਾ ਨਾ ਉਹ ਰੂਈ ਇਹਦੇ 'ਚ ਰੱਖੀਏ, ਇਸ ਵਾਸਤੇ ਤੂੰ ਕੱਪੜਾ ਨਵੇਂ ਵੀ ਲਗਾਵਾਂਗੇ ਤਾਂ ਕੋਈ ਮਸਲਾ ਨਹੀਂ ਹੈਗਾ। ਗਿੱਲੀ ਕਮਤ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਕਿ ਜਿਹਦੇ ਵਿੱਚੋਂ ਲੀਕੇਜ ਨਹੀਂ ਹੋਣੀ ਚਾਹੀਦੀ, ਜਦੋਂ ਲੀਕੇਜ ਹੋ ਗਈ ਤਾਂ ਤੁਹਾਨੂੰ ਕੱਖ ਵੀ ਨਹੀਂ ਲੱਭੇਗਾ, ਯਾਨੀ ਕਿ ਖਤਮ ਹੋ ਜਾਏਗੀ, ਹਰ ਚੀਜ਼ ਉੱਡ ਜਾਏਗੀ ਬੰਦ। ਹਾਂਜੀ, ਹਾਂਜੀ ਦੇਖੋ, ਲੱਗਦਾ ਕਿ ਉਮੀਦ ਇਨਸ਼ਾਅੱਲਾ ਦੋਸਤਾਂ ਦੇਖਣ ਵਾਲਿਆਂ ਨੂੰ ਪਸੰਦ ਆ ਰਹੀ ਹੋਏਗੀ, ਕਿਉਂਕਿ ਜ਼ਾਹਰ ਹੈ ਅਸੀਂ ਅਗਰ ਇੰਨੀ ਮਿਹਨਤ ਕਰਨੀ ਆ। ਥੋੜ੍ਹਾ ਜਿਹਾ ਦਬਾ ਦਿੱਤਾ ਹੈ ਤਾਂ ਕਿ ਅੱਛੀ ਤਰ੍ਹਾਂ ਜਿਹੜੀ ਨਾ ਉਹ ਵਿੱਚ ਜਿਹੜਾ ਕੋਈ ਵਾਇਆ ਵਿੱਚ ਹੈ ਸੀ ਨਾ, ਉਹਦੇ ਵਿੱਚ ਉਹ ਕਵਰ ਹੋ ਜਾਏਗਾ। ਥੋੜ੍ਹਾ ਜਿਹਾ ਇਹਦਾ ਜਿਹੜਾ ਉੱਪਰ ਵਾਲਾ ਢੱਕਣਾ ਹਲਕਾ ਜਿਹਾ ਕਮਜ਼ੋਰ ਹੈਗਾ, ਅਸੀਂ ਇਸ ਰਸਤੇ ਦੇ ਵਿੱਚ ਵੀ ਦੁਬਾਰਾ ਜਿਹੜਾ ਉਹਨੂੰ ਲਗਾਈ ਜਾ ਰਹੇ ਹਾਂ, ਅਤੇ ਤਾਂ ਕਿ ਔਰ ਇਹਨੂੰ ਹੁਣ ਥੋੜ੍ਹਾ ਜਿਹਾ ਅਸੀਂ ਖੁਸ਼ਕ ਕਰਾਂਗੇ। ਅਗਰ ਮੱਗਾ ਸਾਡਾ ਕਮਜ਼ੋਰ ਹੋਵੇ ਫਿਰ ਸਾਨੂੰ ਸਾਰੇ ਮੱਗੇ 'ਤੇ ਲਗਾਉਣੀ ਚਾਹੀਦੀ ਹੈ। ਜ਼ਿਆਦਾ ਸਾਡਾ ਮੱਗਾ ਠੀਕ ਹੈਗਾ, ਕਾਫੀ ਮੋਟੇ ਯਾਨੀ ਕਿ ਕਾਲਰ ਦਾ, ਇਸ ਵਜ੍ਹਾ ਤੋਂ ਅਸੀਂ ਮੱਗੇ ਨੂੰ ਜਿਹੜਾ ਨਾ ਸਾਈਡਾਂ 'ਤੇ ਨਹੀਂ ਲਗਾਉਂਦੇ,
ਜ਼ਿਆਦਾ ਇਹਨੂੰ ਅਸੀਂ ਹੁਣ ਸੁੱਕਣ ਵਾਸਤੇ ਰੱਖ ਦੇਣਾ, ਕੰਮ ਅਜ ਕੰਮ ਥੋੜ੍ਹਾ ਜਿਹਾ ਖੁਸ਼ਕ ਹੋਏਗਾ ਅਤੇ ਫਿਰ ਅਸੀਂ ਅਗਲਾ ਮਰਹਲਾ ਤੁਹਾਨੂੰ ਦਿਖਾਵਾਂਗੇ। ਹੁਣ ਦੇਖੋ ਅਸੀਂ ਇਹਨੂੰ ਕਲੀਅਰ ਕਰ ਲਿਆ ਔਰ ਹੁਣ ਅਸੀਂ ਇਹਨੂੰ ਇਹਦੇ 'ਚ ਅੱਗ ਦਿਆਂਗੇ, ਉਹਨੂੰ ਇਹਦੇ ਵਿੱਚ ਰੱਖਦੇ ਹਾਂ। ਹਾਂਜੀ ਦੇਖੋ ਅਸੀਂ ਇਹਨੂੰ ਕੰਪਲੀਟ ਕਰ ਦਿੱਤਾ ਅਤੇ ਹੁਣ ਅਸੀਂ ਜਾ ਨਾ ਆਪਣਾ ਬਰਨਰ ਵੀ ਜਲਾ ਦਿੱਤਾ। ਔਰ ਅੱਗ ਚਲਾ ਦਿੱਤੀ ਅਸੀਂ ਇਹਨੂੰ ਕੰਮ ਜਿਹੜਾ ਨਾ ਅਸੀਂ 4 ਤੋਂ 5 ਘੰਟੇ ਰੱਖ ਦਿਆਂਗੇ ਔਰ ਇਨਸ਼ਾਅੱਲਾ ਅੱਲਾਹ ਦੇ ਹੁਕਮ ਨਾਲ ਇਹ ਬਿਲਕੁਲ A1 ਹੋ ਜਾਏਗਾ। ਅਸੀਂ 5 ਘੰਟੇ ਤੋਂ ਬਾਅਦ ਅੱਗ ਬੰਦ ਕਰ ਦਿੱਤੀ ਸੀ, ਹੁਣ ਅੱਜ ਯਾਨੀ ਕਿ ਕੱਲ੍ਹ ਦੀ ਅੱਗ ਬੰਦ ਕੀਤੀ, ਹੁਣ ਤਾਂ ਮਾਸ਼ਾਅੱਲਾ ਠੰਡਾ ਹੋ ਗਿਆ ਔਰ ਇਹਨੂੰ ਅਸੀਂ ਹੁਣ ਜਿਹੜਾ ਨਾ ਵੀਡੀਓ ਕੱਢਣਾ ਹੈ ਬਿਸਮਿਲ੍ਲਾ ਪੜ੍ਹ ਕੇ ਇਨਸ਼ਾਅੱਲਾ। ਬਿਸਮਿਲ੍ਲਾ ਰਹਿਮਾਨ ਰਹੀਮ, ਅੱਲਾਹ ਤਾਲਾ ਬਿਹਤਰ ਕਰੇਗਾ ਇਨਸ਼ਾਅੱਲਾ। ਅਸੀਂ ਖੋਲਣਾ ਹਾਂਜੀ, ਮਾਸ਼ਾਅੱਲਾ ਦੇਖੋ ਬਣਿਆ ਤਾਂ ਬੜਾ ਜ਼ਬਰਦਸਤ ਹੈ, ਬਹੁਤ ਹੀ ਅੱਛਾ, ਬੜਾ ਆਲਾ ਹੈ। ਔਰ ਇਹਦੇ ਵਿੱਚ ਦੇਖਦੇ ਹਾਂ ਜਿਹੜੀ ਕਿ ਅਸੀਂ ਟਿੱਕੀ ਰੱਖੀ ਸੀ, ਹੁਣ ਅਸੀਂ ਉਹਨੂੰ ਵੇਖਦੇ ਹਾਂ। ਹਾਂਜੀ ਇਹ ਚੀਜ਼ ਨਿਕਲੀ, ਦਰਅਸਲ ਅੱਗ ਜਿਹੜੀ ਨਾ ਮੇਰਾ ਹਾਲ ਜਿਹੜੀ ਨਾ ਉਹ ਥੋੜ੍ਹੀ ਤੇਜ਼ ਹੋ ਗਈ ਸੀ, ਸਾਨੂੰ ਅੱਗ ਜਿਹੜੀ ਨਾ ਇਹਦੇ 'ਤੇ ਦਿੱਤੀ ਹੈ ਤਕਰੀਬਨ 5 ਘੰਟੇ, ਸਾਨੂੰ 4 ਘੰਟੇ ਅੱਗ ਦੇਣੀ ਚਾਹੀਦੀ ਸੀ, 4 ਘੰਟੇ ਦੀ ਅੱਗ ਵਿੱਚ ਇਹਨੇ A1 ਬਣ ਜਾਣਾ ਸੀ। ਪਰ ਫਿਰ ਵੀ ਇਹ ਚੀਜ਼ ਨਿਕਲੀ ਹੈ, ਕੁਛ ਉੱਡ ਗਈ ਹੈ ਔਰ ਕੁਝ ਇਹ ਚੀਜ਼ ਨਿਕਲੀ ਹੈ। ਚਲੋ ਇਹਦਾ ਹੁਣ ਮਰੀਜ਼ ਦੀ ਰਗੜਾਈ ਕਰਨੇ ਆ। ਹਾਂਜੀ ਇਹ ਦੇਖੋ ਹੜਤਾਲ ਜਿਹੜਾ ਕੁਸ਼ਤਾ ਹੜਤਾਲ ਤੁਹਾਡੇ ਸਾਹਮਣੇ ਬਣਾਇਆ ਸੀ ਸਾਰਾ, ਤੁਸੀਂ ਵੀਡੀਓ ਦੇਖੀ। ਇਹਨੂੰ ਨਾ ਅਸਲ ਵਿੱਚ ਵਜ੍ਹਾ ਇਹ ਬਣੀ ਹੈ ਕਿ ਇਹਨੂੰ ਅੱਗ ਥੋੜ੍ਹੀ ਜਿਹੀ ਨਾ ਜ਼ਿਆਦਾ ਆ ਗਈ ਸੀ, ਜ਼ਿਆਦਾ ਅੱਗ ਆਉਣ ਦੀ ਵਜ੍ਹਾ ਦੇ ਨਾਲ ਇਹ ਚੀਜ਼ ਹੋਣੀ ਹੈ ਕਿ ਉਹ ਜਿਹੜੀ ਨਾ ਉੱਡ ਗਿਆ ਵਿੱਚੋਂ, ਅੱਧਾ ਉੱਡ ਗਿਆ ਅਤੇ ਅੱਧਾ ਬਚ ਗਿਆ। ਲੇਕਿਨ ਆਇੰਦਾ ਤੋਂ ਸਾਨੂੰ ਮਾਲੂਮ ਹੋ ਗਿਆ ਕਿ ਇਹਦੀ ਅੱਗ ਜਿਹੜੀ ਨਾ ਤਕਰੀਬਨ ਇਹਨੂੰ ਦਿੱਤੀ ਸੀ ਤਕਰੀਬਨ 5 ਘੰਟੇ ਅੱਗ, ਇਹਨੂੰ ਚਾਹੀਦੀ 3 ਘੰਟੇ ਅੱਗ। ਪਰ ਲੈਂਦੀ ਹੁਣ ਅੱਛੀ ਤਰ੍ਹਾਂ ਰਗੜਾਈ ਕਰਾਂਗੇ। ਔਰ ਇਹ ਕਮ ਦੀ ਜੇ ਅੱਜ ਹੁਣ ਇਸ ਟਾਈਮ ਰਾਤ ਦੇ 9 ਵਜੇ ਅਤੇ ਕੱਲ੍ਹ ਦਾ ਦਿਨ ਜਿਹੜਾ ਨਾ ਪੂਰੀ ਇਹਦੀ ਰਗੜਾਈ ਕਰਾਂਗੇ ਅਤੇ ਇਨਸ਼ਾਅੱਲਾ ਇਹ ਬਹੁਤ ਵਧੀਆ ਬਣ ਜਾਏਗਾ। ਹਾਂਜੀ ਇਹ ਤਕਰੀਬਨ ਇਹਨੂੰ 4-5 ਦਿਨ ਹੋ ਗਏ ਸਾਨੂੰ ਇਹਨੂੰ ਰਗੜਾਈ ਕਰਦੇ ਨੂੰ, ਪਰ ਮਾਸ਼ਾਅੱਲਾ ਇਹ ਵੰਨ ਹੋ ਗਿਆ, ਜ਼ਬਰਦਸਤ ਹੋ ਗਿਆ, ਇਹਦੇ ਤਕਰੀਬਨ ਹੁਣ ਕੋਈ ਕਮੀ ਨਹੀਂ ਰਹਿ ਗਈ। ਔਰ ਇਸਦਾ ਜਿਹੜਾ ਇਸਤੇਮਾਲ ਹੈ ਉਹ ਤੁਸੀਂ ਯਾਨੀ ਕਿ ਇਹਨੂੰ ਦੋ ਚਾਵਲ ਉਹਨੂੰ ਮਣੱਕੇ ਦੇ ਵਿੱਚ ਰੱਖ ਕੇ
ਤੇ ਇਹਨੂੰ ਦੁੱਧ ਪੱਤੀ ਦੇ ਨਾਲ ਇਸਤੇਮਾਲ ਕੀਤਾ ਜਾ ਸਕਦਾ ਹੈ। ਲੇਕਿਨ ਇਹਨੂੰ ਸਿਰਫ 24 ਘੰਟਿਆਂ ਦੇ ਵਿੱਚ ਇੱਕ ਦਫਾ ਇਸਤੇਮਾਲ ਕਰੇ। ਔਰ ਦੂਸਰੀ ਗੱਲ ਕਿ ਅਗਰ ਇਹਨੂੰ ਤਾਕਤ ਵਾਸਤੇ ਇਸਤੇਮਾਲ ਕਰਨਾ ਹੋਵੇ ਤੇ ਇਹਨੂੰ ਕਿਸੇ ਵੀ ਜਿਹੜਾ ਕੋਈ ਨੁਕਸਾ ਜਾਤ ਦੇ ਵਿੱਚ ਸ਼ਾਮਿਲ ਕੀਤਾ ਜਾ ਸਕਦਾ ਹੈ। ਔਰ ਇਸ ਤੋਂ ਇਲਾਵਾ ਅਗਰ ਮਜ਼ੀਦ ਤਾਕਤ ਵਾਸਤੇ ਇਸਤੇਮਾਲ ਕਰਨਾ ਹੋਵੇ ਤੇ ਇਸ ਨੂੰ ਮਲਾਈ ਦੇ ਨਾਲ ਖਾ ਕੇ ਤੇ ਉਸ ਦੇ ਨਾਲ ਦੁੱਧ ਇਸਤੇਮਾਲ ਕੀਤਾ ਜਾ ਸਕਦਾ ਹੈ। ਲੇਕਿਨ ਜਿਹੜੀ ਮਨੱਕੇ ਦੇ ਵਿੱਚ ਇਸਤੇਮਾਲ ਕਰਨੀ ਹੈ ਉਸ ਦੇ ਫਾਇਦੇ ਇਹ ਹੋਣਗੇ ਕਿ ਜਿਹੜੀ ਫੇਫੜੇ ਦੇ ਅੰਦਰ ਕਿਤੇ ਵੀ ਬਲਗਮ ਅਟਕੀ ਹੋਈ ਹੈ, ਯਾਨੀ ਕਿ ਪੁਰਾਣੇ ਤੋਂ ਪੁਰਾਣੇ ਕੇਰੇ ਨੂੰ ਅਟਕੀ ਹੋਈ ਬਲਗਮ ਨੂੰ ਸਾਫ਼ ਕਰ ਦੇਗਾ ਔਰ ਉਹਦਾ ਬੜਾ ਅੱਛਾ ਅਤੇ ਬੜਾ ਬਿਹਤਰੀਨ ਜਿਹੜਾ ਨਾ ਉਹ ਰਿਜ਼ਲਟ ਹੋਏਗਾ। ਔਰ ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਈ ਹੋਵੇਗੀ। ਇਹਨੂੰ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਨਾ ਬਿਲਕੁਲ ਨਹੀਂ ਭੁੱਲਣਾ। ਇਨਸ਼ਾਅੱਲਾ ਅਗਲੀ ਵੀਡੀਓ ਨਾਲ ਫਿਰ ਮਿਲਾਂਗੇ। ਇਜਾਜ਼ਤ, ਅੱਲਾ ਹਾਫਿਜ਼, ਅਸਲਾਮੁ ਅਲੈਕੁਮ ਵਰਹਮਤੁਲਾਹ ਵਬਰਕਾਤੁ। ਦਰਦਾਂ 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 ਨੇ ਪਾ